हर का
कीमत वड़े आई वड़ी
अष्टान देव का अपुछिया अपुछिया दान देव का देव का हर की वड्याई वड्डी है हर की वड्याई वड्डी हरि कीर्तन हर का हरि कीर्तन हर का हरि हर का हर की वड्याई वड्डी है हर की वड्याई वड्डी हर की वड्याई वड्डी है हर की वड्याई वड्डी है हर कीर्तन हर का हर की वड्याई वड्डी है जान्याओ है धर्म का वड्डी वड्याई जा वड्डा ना वड्डी वड्याई जा वड्डा ना वड्डी वड्याई जा सच ने आओ वड्डी वड्याई जाने चल थाओ वड्डी वड्याई जाने आलाओ वड्डी वड्याई बुझे सब वहाँ वड्डी वड्याई जा पूछ ना दात अपुछे आ दान देव का हर की वड्याई वड्डी है हर कीर्तन हर का पांच लाइनां दी ए पौड़ी है पर बड़ा वड्डा खजाना बड़ी रोशनी इन दे विच है जीवन दे पंध लई जीवन सफर है दुनियादार दा भी परमार्थ दे पंध दा भी जीवन सफर है जीवन दा सफर संसारिक दुनियादार मनुख भी करदा है अपने ढंग नाल अपनी दिशा वल वधदा है
ਉਹਦੇ ਸਫ਼ਰ ਦੀਆਂ ਆਪਣੀਆਂ ਲੋੜਾਂ ਨੇ, ਉਹਨਾਂ ਲੋੜਾਂ ਦਾ ਇੰਤਜ਼ਾਮ ਕਰਦਾ ਹੈ। ਅਤੇ ਪਰਮਾਰਥ ਦਾ ਪੰਥ ਜਿਹਨੂੰ ਅਸੀਂ ਧਰਮੀ ਮਨੁੱਖ ਆਖਦੇ ਹਾਂ, ਉਹ ਵੀ ਜੀਵਨ ਦਾ ਸਫ਼ਰ ਕਰਦਾ। ਉਹਦੀ ਆਪਣੀ ਦਿਸ਼ਾ ਹੈ, ਉਹਦੀ ਆਪਣੀ ਦਿਸ਼ਾ ਹੈ, ਪਰ ਸਫ਼ਰ ਦੀਆਂ ਲੋੜਾਂ ਕੁਝ ਵੱਖ ਵੱਖ ਦਿਸ਼ਾ ਦੇ ਅਨੁਕੂਲ ਹੋਣ ਦੇ ਬਾਵਜੂਦ ਦੋਵਾਂ ਦੇ ਸਫ਼ਰ ਦੀ ਇੱਕ ਸਾਂਝੀ ਲੋੜ ਹੈ, ਉਹ ਵੱਖ ਵੱਖ ਨਹੀਂ। ਉਹ ਹੈ ਰੋਸ਼ਨੀ, ਚਾਨਣ। ਦੁਨੀਆਦਾਰ ਨੂੰ ਵੀ ਦੁਨਿਆਵੀ ਰੋਸ਼ਨੀ ਚਾਹੀਦੀ ਹੈ ਸਫ਼ਰ ਲਈ, ਅਤੇ ਪਰਮਾਰਥ ਦੇ ਪੰਥੀ ਨੂੰ ਵੀ ਪਰਮਾਰਥਿਕ ਰੋਸ਼ਨੀ, ਗਿਆਨ, ਸੋਝੀ, ਬੂਝ, ਇਹ ਰੋਸ਼ਨੀ ਚਾਹੀਦੀ ਹੈ ਪਰਮਾਰਥ ਦੇ ਪੰਥ ਲਈ। ਦੋਹਾਂ ਵਿੱਚੋਂ ਕਿਸੇ ਦੀ ਰੋਸ਼ਨੀ ਖੋ ਜਾਏ, ਉਹਦਾ ਪੰਥ ਅਧੂਰਾ ਰਹਿ ਜਾਂਦਾ ਹੈ। ਅਤੇ ਜੇ ਕੋਸ਼ਿਸ਼ ਕਰੇ ਵੀ ਇਸ ਅੰਧੇਰੇ ਵਿੱਚ ਹੀ ਕਦਮ ਉਠਾਈ ਜਾਵਾਂ, ਸਫ਼ਰ ਕਰੀ ਜਾਵਾਂ, ਤਾਂ ਦੁਖਾਲਾ ਹੋ ਜਾਂਦਾ ਹੈ। ਕਦਮ ਕਦਮ 'ਤੇ ਠੇਡੇ ਵੱਜਦੇ ਨੇ, ਕੰਢੇ ਚੁੱਭਦੇ ਨੇ, ਮੁਹਾਲ ਹੋ ਜਾਂਦਾ ਹੈ ਸਫ਼ਰ। ਇਸ ਲਈ ਰੋਸ਼ਨੀ ਸਫ਼ਰ ਦੇ ਹਰ ਕਦਮ ਲਈ ਦੋਹਾਂ ਨੂੰ ਚਾਹੀਦੀ ਹੈ। ਮੈਂ ਹੈਰਾਨ ਹੁੰਦਾ ਇਸ ਪੌੜੀ ਦੀਆਂ ਪੰਜ ਲਾਈਨਾਂ ਵਿੱਚ ਉਸ ਜੀਵਨ ਦੇ ਸਫ਼ਰ ਨੂੰ ਕੋਈ ਰੋਸ਼ਨੀ ਦਿੱਤੀ ਹੈ, ਤਾਂ ਕਿ ਸਫ਼ਰ ਦੁਖਾਲਾ ਨਾ ਹੋਵੇ, ਪੰਧ ਰੁਕੇ ਵੀ ਨਾ। ਬੜੀ ਜ਼ਰੂਰਤ ਹੈ ਇਸ ਰੋਸ਼ਨੀ ਦੀ। ਪਹਿਲੀ ਲਾਈਨ ਵਿੱਚ ਹੈ ਪਰਮਾਰਥ ਦੇ ਪੰਥ ਨੂੰ ਮੁਖਾਤਬ ਕੀਤਾ। ਪਹਿਲੀ ਲਾਈਨ ਵਿੱਚ ਹੈ ਸਿਫਤ ਸਲਾਹ ਕੇਵਲ ਰੱਬ ਦੀ ਕਰ। ਕੀਰਤਨ ਦਾ ਅਰਥ ਕੀ? ਸਿਫਤ ਸਲਾਹ, ਕੀਰਤੀ ਲਫ਼ਜ਼ ਤੋਂ ਕੀਰਤਨ ਬਣਿਆ ਹੈ। ਕੀਰਤੀ ਕਹਿੰਦੇ ਨੇ ਸਿਫਤ ਸਲਾਹ, ਕਿਸੇ ਦੀ ਕੀਰਤੀ ਕਰਨਾ, ਉਹਦੀ ਸਿਫਤ ਕਰਨਾ। ਪਰ ਇੱਕ ਖਿਆਲ ਕਰਿਓ, ਸਿਫਤ ਜਿਹੜੀ ਹੈ ਉਹਦਾ ਦੂਜਾ ਅਰਥ ਹੀ ਗੁਣ ਹੈ। ਤੇਰੇ ਵਿੱਚ ਕੀ ਸਿਫਤਾਂ ਨੇ ਵੀ ਤੇਰੀ ਕੋਈ ਸਿਫਤ ਕਰੇ? ਗੁਣ, ਵਡਿਆਈ, ਵੱਡੀ ਕਿਉਂ ਹੈ? ਤੇਰੀ ਕੋਈ ਸਿਫਤ ਕਰੇ ਤਾਂ ਕਿਉਂ ਕਰੇ? ਤੇਰੀ ਕੋਈ ਕੀਰਤੀ ਕਰੇ ਤਾਂ ਕਿਉਂ ਕਰੇ? ਇੱਕ ਸਵਾਲ ਹੈ। ਹੁਣ ਇਹਦਾ ਸ਼ਬਦ ਦਾ ਆਰੰਭ ਪੌੜੀ ਦਾ ਇੱਥੋਂ ਹੈ ਕਿ ਹੇ ਮਨੁੱਖ, ਪ੍ਰਭੂ ਦੀ ਕੀਰਤ, ਹਰੀ ਦੀ ਕੀਰਤ ਕਰ, ਦੁਨੀਆਂ ਦੀ ਨਾ ਕਰ। ਪ੍ਰਭੂ ਦੀ, ਹਰੀ ਦੀ ਕੀਰਤ ਕਰ। ਹਰ ਕੀ ਵਡਿਆਈ ਵੱਡੀ ਹੈ। ਹਰ ਪੌੜੀ ਦੇ, ਹਰ ਲਾਈਨ ਦੇ ਵਿੱਚ ਅੱਧੀ ਲਾਈਨ ਸਿਰਫ ਇਹੋ ਹੀ ਹੈ, ਹਰ ਕੀ ਵਡਿਆਈ ਵੱਡੀ ਹੈ। ਫਿਰ ਅੱਗੇ ਦੱਸਿਆ ਗਿਆ ਕਿਉਂ ਵੱਡੀ ਹੈ। ਹਰ ਕੀ ਵਡਿਆਈ ਵੱਡੀ ਹੈ, ਹਰ ਕੀ
कीर्तन हर का हरी कीर्तन की है दुनिया दी गल्ला नहीं हरी दी सिफत सला हुन सवाल है कि सिफत सला करन वाला सिफत जानदा होवे बिना जाने संसार दे लोग तो असीं देखने आ जदों किसे दी सिफत करन लगदे ने उन्हूं जानदे भी नहीं हुंदे इत्थे गुरु कहिंदे ने मैं तैनूं इह पहलां जना देना चाहना दस देना चाहना भी हरी दी कीर्ति क्यों जे मैं तैनूं कहना तू हरी दी कीर्ति कर होर किसे दी ना कर दुनिया ना सलाहे जो मर वंजसी गुरबाणी भी कहती दुनिया ना सलाहे जो मर वंजसी लोका ना सलाहे जो मर खाक थी उन्होंने क्यों सलाह रहे हैं उन्होंने ये सिफतां क्यों कर रहे हैं उन्होंने कीर्तियां क्यों कर रहे हैं आ रब दी कीर्ति कर जे मैं तैनूं ये दसा ते ये भी समझाना पै गया ना आखिर उनके कीर्ति सिफत की है हुण इस शब्द नूं असीं दोबारा देखिए हर की वड्याई वड्डी है हर कीर्तन हर का वड्डी हूं वड्डा अपार तेरा मर्तबा रंग परंग अनेक ना जापन करतबा जिया अंदर जी सब किछ जान ला सब किछ तेरे वास तेरा घर भला हर की वड्याई वड्डी है हर कीर्तन हर का लो हुण दसना शुरू कर देने उन्दे विच केड़ियां वड्याईयां उन्हां नूं समझदे दूजी लाइन कहन लगी हर की वड्याई वड्डी है जान्याओ है धर्म का उंदी वड्याई इसलिए वड्डी है उंदे दर ते रिश्वत नहीं चलदी उन्दे दर ते किसे मनुख दी कोई कई होई गल दा भी खिलारा नहीं पैंदा ओ ता केवल सच दा न्याय करदा है जो चीज उन्नू सच दिसदी है रब दे दर ते फैसला ओ हुंदा है आपां श्री आसा जी दी वार दी तीजी पौड़ी दूजी पौड़ी विच भी ये पढ़ने आ ओथे सच्चे ही सच निबड़े ओथे सच्चे ही सच निबड़े चुन वाख कड़े जज मालिया सिफारिश भी नहीं चलती उत्थे रिश्वत भी नहीं चलती उत्थे सिफारिश भी नहीं चलती सतगुरु ने बाणी अंदर ही इस गल का फैसला दिता कहिंदे ने हर का एक अचंभो देखिया मेरे लाल जिया उन्हें दर्दी एक
ਅਸਰਜ ਗੱਲ ਮੈਂ ਦੇਖੀ, ਦੁਨੀਆ ਦੇ ਅੰਦਰ ਜਿੰਨੀਆਂ ਵੱਡੀਆਂ ਅਦਾਲਤਾਂ ਹੋਣ, ਉਹ ਕਿਸੇ ਨਾ ਕਿਸੇ ਹੱਦ 'ਤੇ ਜਾ ਕੇ ਹੱਥ ਖੜ੍ਹੇ ਕਰ ਦਿੰਦੀਆਂ ਨੇ ਕਿਸੇ ਦੀ ਗੱਲ ਮੰਨ ਨਾ ਸਹੀ। ਉਹਨਾਂ ਦੇ ਸਾਹਮਣੇ ਵਕੀਲ ਜਿਹੜਾ ਕੋਈ ਫਾਈਲ ਪੇਸ਼ ਕਰੇ, ਉਹ ਉਹਦਾ ਅਸਰ ਤਾਂ ਕਬੂਲਦੀਆਂ ਨੇ, ਫਾਈਲ ਵਕੀਲ ਨੇ ਬਣਾਈ ਹੈ, ਉਹਦੀ ਸੋਚ, ਉਹਦੀ ਸਿਆਣਪ ਅਤੇ ਉਹਦੀ ਸਟੱਡੀ ਵਿੱਚੋਂ ਉਸ ਫਾਈਲ ਨੇ ਜਨਮ ਲਿਆ ਹੈ। ਜੋ ਕੁਝ ਉਹ ਜਿਸ ਕਲਾਇੰਟ ਦਾ ਉਹ ਵਕੀਲ ਹੈ, ਉਹ ਤਾਂ ਕੋਸ਼ਿਸ਼ ਕਰੇਗਾ ਵੀ ਇਹਨੂੰ ਨਿਰਦੋਸ਼ ਸਾਬਤ ਕੀਤਾ ਜਾਏ, ਨਹੀਂ ਤਾਂ ਫਾਇਦਾ ਹੀ ਕੋਈ ਨਹੀਂ ਹੁੰਦਾ। ਇਸ ਲਈ ਉਹਦਾ ਅਸਰ ਪ੍ਰਭਾਵ ਕਬੂਲਦਾ ਹੈ ਅਦਾਲਤ ਵਿੱਚ ਦੀ ਕਚਹਿਰੀ ਵਿੱਚ। ਅਦਾਲਤ ਦੀ ਕੁਰਸੀ 'ਤੇ ਬੈਠਾ ਹੋਇਆ ਕੋਈ ਜੱਜ ਇਹਦੀ ਫਾਈਲ ਕੀ ਕਹਿੰਦੀ ਹੈ, ਪਰ ਕਿੱਡੀ ਅਜੀਬ ਗੱਲ ਹੈ, ਰੱਬ ਉਹ ਵੀ ਨਹੀਂ, ਉਹਦੇ ਸਾਹਮਣੇ ਕੋਈ ਵਕੀਲ ਆਪਣੀ ਫਾਈਲ ਪੇਸ਼ ਨਹੀਂ। ਉਹ ਕਹਿੰਦਾ ਮੈਂ ਤੇਰੀ ਫਾਈਲ ਵੱਲ ਤਾਂ ਦੇਖਾਂ ਜੇ ਮੈਂ ਨਾ ਜਾਣਦਾ ਹੋਵਾਂ, ਤੇਰੀ ਫਾਈਲ ਦਾ ਅਸਲ ਤਾਂ ਕਬੂਲਾਂ ਜੇ ਮੈਨੂੰ ਕੁਛ ਪਤਾ ਨਾ ਹੋਵੇ। ਜੋ ਤੂੰ ਕਹਿਣਾ ਮੈਂ ਉਹਦਾ ਹੀ ਅਸਰ ਕਬੂਲਾਂ, ਜੋ ਤੂੰ ਲਿਖਿਆ ਮੈਂ ਉਹਦਾ ਹੀ ਅਸਰ ਕਬੂਲਾਂ। ਗੁਰੂ ਕਹਿੰਦੇ ਨਹੀਂ, ਹਰ ਕਾ ਇੱਕ ਅਚੰਭੋ ਦੇਖਿਆ ਮੇਰੇ ਲਾਲ ਜੀਆ, ਜੋ ਕਰੇ ਜਿਹੜਾ ਵੀ ਨਿਆਂ ਕਰਦਾ ਉਹ ਸੱਚ 'ਤੇ ਆਧਾਰਿਤ ਕਰਦਾ ਅਤੇ ਸੱਚ ਉਹ ਆਪ ਜਾਣਦਾ। ਮੈਂ ਹੈਰਾਨ ਹੋਇਆ ਇਹ ਜਦੋਂ ਪੰਜੇ ਲਾਈਨਾਂ ਦੀ ਪੌੜੀ ਮੇਰੇ ਸਾਹਮਣੇ ਆਈ, ਹਰ ਕਾ ਇੱਕ ਅਚੰਭੋ ਦੇਖਿਆ ਮੇਰੇ ਲਾਲ ਜੀਓ, ਜੋ ਕਰੇ ਸੋ ਧਰਮ ਨਿਆਏ ਰਾਮ, ਹਰ ਕੀ ਵਡਿਆਈ ਵੱਡੀ ਹੈ ਧਰਮ ਕਾ। ਦੂਜੀ ਸਿਫਤ ਮੈਂ ਸੰਖੇਪ ਵਿੱਚ ਅੱਗੇ ਵਧਣਾ ਚਾਹੁੰਦਾ, ਕਿਉਂਕਿ ਚਾਰੇ ਸਿਫਤਾਂ ਜਿਹੜੀਆਂ, ਸਿਫਤਾਂ ਤਾਂ ਬੇਅੰਤ ਨੇ, ਤੇਰੇ ਗੁਣ ਬਹੁਤੇ ਨੇ, ਹਮਰੀ ਜੇ ਵਾਹਿਗੁਰੂ ਪ੍ਰਭ ਹਰ ਕੇ ਗੁਣ ਅਗਮ ਅਥਾ ਬਹੁਤ ਨੇ, ਪਰ ਜਿਹੜੀਆਂ ਇਸ ਪੌੜੀ ਵਿੱਚ ਚਾਰ ਸਿਫਤਾਂ ਦਾ ਜ਼ਿਕਰ ਕੀਤਾ ਮੈਂ ਉਹ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ। ਕਹਿਣ ਲੱਗੇ ਭਲਿਆ ਕੀਰਤਨ ਕੇਵਲ ਉਸਦਾ ਘਰ, ਸਿਫਤ ਉਹਦੀ ਘਰ, ਕਿਉਂਕਿ ਆ ਚਾਰ ਸਿਫਤਾਂ ਹੀ ਜਾਣ ਲੈ, ਉਹਦੇ ਦਰ 'ਤੇ ਰਿਸ਼ਵਤ ਨਹੀਂ ਚੱਲਦੀ, ਉਹਦੇ ਦਰ 'ਤੇ ਸਿਫਾਰਿਸ਼ ਨਹੀਂ ਚੱਲਦੀ। ਉਹ ਜੋ ਕੁਝ ਫੈਸਲਾ ਕਰਦਾ ਉਹ ਸੱਚ ਧਰਮ 'ਤੇ ਆਧਾਰਿਤ ਕਰਦਾ। ਸਤਿਗੁਰ ਨੇ ਬਾਣੀ ਵਿੱਚ ਆਖਿਆ, ਹੰਸ ਸੇ ਹੰਸਾ ਬੱਗ ਸੇ ਬੱਗਾ, ਘੱਟ ਘੱਟ ਕਰੇ ਵਿਚਾਰ ਜੀਓ। ਉਹ ਆਪਣੀ ਵਿਚਾਰ ਦੇ ਫੈਸਲੇ ਵਿੱਚ ਵੇਖਦਾ, ਹੰਸ ਨੂੰ ਹੰਸ ਆਖਦਾ, ਬਗਲੇ ਨੂੰ ਬਗਲਾ ਆਖਦਾ। ਕੋਈ ਆਖੇ ਜੀ ਲੈ ਉਸੇ ਤਰ੍ਹਾਂ ਦਾ ਰੰਗ ਹੁੰਦਾ, ਤੁਸੀਂ ਇਹਨੂੰ ਬਗਲਾ ਕਿਉਂ ਆਖਦੇ ਹੋ? ਨਹੀਂ, ਉਹ ਕਹਿੰਦਾ ਨਹੀਂ ਮੈਂ ਜਾਣਨਾ ਦੋਵਾਂ 'ਚ ਫਰਕ ਕੀ ਹੈ, ਤੇਰੀ ਬਣਾਈ ਹੋਈ ਫਾਈਲ ਦੀ ਮੈਨੂੰ ਲੋੜ ਨਹੀਂ। ਹੰਸ ਸੇ ਹੰਸਾ ਬੱਗ ਸੇ ਬੱਗਾ, ਧਰਮ ਕਰੇ ਸੋ ਧਰਮੀ ਨਾ ਹੋਵੇ, ਪਾਪ ਕਮਾਣੇ ਪਾਪੀ ਜਾਣੀਏ। ਸੱਚਾਈ ਸੱਚ 'ਤੇ ਧਰਮ 'ਤੇ ਨਿਆਂ ਕਰਦਾ ਹੈ, ਪਹਿਲੀ ਉਹਦੀ ਸਿਫਤ। ਇਸ ਲਈ ਉਹਦੇ 'ਤੇ ਕਦੀ ਵੀ ਸ਼ੰਕਾ ਸ਼ਿਕਵਾ ਨਾ ਕਰੀ, ਖੌਰੇ ਮੇਰੇ ਨਾਲ ਆ ਕਿਉਂ ਹੋਈ ਹੈ। ਆਪਣੀ ਫਾਈਲ ਵੱਲ, ਆਪਣੀ ਜੀਵਨ ਦੀ ਜ਼ਿੰਦਗੀ ਦੀ ਫਾਈਲ ਵੱਲ ਝਾਤ ਮਾਰੀ, ਜ਼ਰੂਰ ਮੇਰੇ ਕੋਲੋਂ ਕੋਈ ਕਮੀ ਕੋਈ ਗਲਤੀ ਹੋਈ ਹੈ। ਮਨੁੱਖ ਆਪਣੀ ਗਲਤੀ ਨਹੀਂ ਦੇਖ ਰਿਹਾ,
ਰੱਬ ਵਿੱਚ ਗਲਤੀਆਂ ਕੱਢਦਾ ਹੈ, ਗੁਰੂ ਤੇ ਇਲਜ਼ਾਮ ਲਾਉਂਦਾ ਹੈ ਆਪਣੇ। ਪਰ ਆਹ ਲਾਈਨ ਇੱਕ ਗੱਲ ਸਿਫਤ ਸਪਸ਼ਟ ਕਰਦੀ ਹੈ, ਕਹਿੰਦੀ ਹੈ ਹਰ ਕੀ ਵਡਿਆਈ ਵੱਡੀ ਹੈ, ਜਾਣਿਆ ਹੈ ਧਰਮ ਕਾ। ਅਗਲੀ ਸਿਫਤ, ਹਰ ਕੀ ਵਡਿਆਈ ਵੱਡੀ ਹੈ, ਜਾਂ ਫਲ ਹੈ ਜੀ ਕਾ। ਇਹ ਵੀ ਉਹਦੀ ਵਡਿਆਈ ਹੈ ਕਿ ਉਹਦੇ ਵਡਿਆਈ ਕਰਨਾ ਜਿਹੜਾ ਹੈ ਉਹ ਜੀਵ ਦਾ ਫਲ ਹੈ, ਨਹੀਂ ਤਾਂ ਜੀਵਨ ਨਿਸਫਲ ਹੋ ਜਾਂਦਾ ਹੈ। ਨਿਸਫਲ ਦਾ ਮਤਲਬ ਹੈ ਜਿਹਨੂੰ ਫਲ ਨਾ ਲੱਗੇ। ਜੇ ਤੂੰ ਉਹਦੀ ਵਡਿਆਈ ਨਾ ਸਮਝ ਸਕਿਆ, ਸਮਝੀ ਤੇਰੇ ਜੀਵਨ ਨੂੰ ਕੋਈ ਫਲ ਨਹੀਂ ਲੱਗਾ। ਜੀਵਨ ਦਾ ਫਲ ਹੈ ਉਹਦੀ ਵਡਿਆਈ ਨੂੰ ਸਮਝਣਾ, ਜਾਣਨਾ। ਮੈਂ ਥੋੜ੍ਹਾ ਜਿਹਾ ਅੱਗੇ ਵਧਣਾ ਚਾਹੁੰਦਾ। ਅਗਲੇ ਪਾਸੇ ਇੱਕ ਲਫ਼ਜ਼ ਨੇ, ਹਰ ਕੀ ਵਡਿਆਈ ਵੱਡੀ ਹੈ, ਜਾਂ ਨਾ ਸੁਣੀ ਕਹਿਆ ਚੁਗਲ ਕਾ। ਮਨੁੱਖ ਦੂਜੇ ਨੂੰ ਮਾੜਾ ਆਖਦਾ, ਆਪਣੇ ਆਪ ਨੂੰ ਚੰਗਾ ਆਖਦਾ, ਪਰ ਇਹ ਚੰਗਾ ਜਾਂ ਮਾੜਾ, ਸ਼ਿਕਾਇਤਾਂ ਜਾਂ ਨਾ ਸ਼ਿਕਾਇਤਾਂ ਸੰਸਾਰ ਵਿੱਚ ਚੱਲਦੀਆਂ ਨੇ, ਰੱਬ ਦੇ ਦਰਗਾਹ 'ਚ ਨਹੀਂ। ਉਹ ਕਹਿੰਦਾ ਨਹੀਂ, ਤੇਰੀ ਚੁਗਲੀ ਨੂੰ ਮੈਂ ਕਿਉਂ ਮੰਨਣਾ, ਮੈਂ ਆਪ ਨਹੀਂ ਜਾਣਦਾ। ਮਨੁੱਖ ਰੱਬ ਦੇ ਸਾਹਮਣੇ ਵੀ ਸ਼ਿਕਵੇ ਦੂਜਿਆਂ ਦੀਆਂ ਚੁਗਲੀਆਂ ਕਰਨ ਲੱਗ ਪੈਂਦਾ, ਫਲਾਣਾ ਗੁਨਾਹਗਾਰ ਹੈ, ਫਲਾਣਾ ਗੁਨਾਹਗਾਰ ਹੈ, ਉਹਨਾਂ ਦੀਆਂ ਚੁਗਲੀਆਂ ਕਰਦਾ ਹੈ। ਸਤਿਗੁਰੂ ਨੇ ਬਾਣੀ ਵਿੱਚ ਇੱਕ ਗੱਲ ਆਖੀ, ਕਹਿਣ ਲੱਗੇ ਮਾਨਸਾਂ ਦੀ ਬਾਣੋਂ ਕੋਈ ਨਸ ਭੱਜ ਨਿਕਲਿਆ, ਉੱਥੇ ਚੁਗਲੀ ਕਰਕੇ, ਧੋਖਾ ਕਰਕੇ, ਭੁਲੇਖਾ ਪਾ ਕੇ ਬੈਠੇ ਹੋਏ ਅਦਾਲਤ ਵਿੱਚ ਜੱਜ ਦੇ ਸਾਹਮਣੇ ਕੋਈ ਇਹੋ ਜਿਹੇ ਲਫ਼ਜ਼ ਵਰਤੇ ਵੀ ਉਹ ਭੁੱਲ ਜਾਏ, ਐਸਾ ਹੋ ਸਕਦਾ। ਅਤੇ ਉਹਦੇ ਭੁੱਲਣ ਦਾ ਨਤੀਜਾ ਇਹ ਨਿਕਲਿਆ, ਇੱਕ ਦੋਸ਼ੀ ਇੱਕ ਗੁਨਾਹਗਾਰ ਬਰੀ ਹੋ ਜਾਏ ਅਤੇ ਇੱਕ ਨਿਰਦੋਸ਼ ਫਾਸੀ ਲੱਗ ਜਾਏ, ਐਸਾ ਵੀ ਹੋ ਸਕਦਾ। ਅਸੀਂ ਰੋਜ਼ਾਨਾ ਦੇਖਦੇ ਹਾਂ ਜੀਵਨ ਵਿੱਚ ਅਦਾਲਤਾਂ ਦੀ ਹਾਲਤ। ਪਰ ਕਹਿੰਦੇ ਨੇ ਉਹ ਉਸ ਅਦਾਲਤ ਵਿੱਚ ਤਾਂ ਹੋ ਸਕਦਾ ਜਿਹੜਾ ਅਦਾਲਤ ਬੈਠਾ ਹੋਇਆ ਜੱਜ ਆਪ ਨਾ ਕੁਝ ਜਾਣਦਾ ਹੋਵੇ। ਹਰ ਕੀ ਵਡਿਆਈ ਵੱਡੀ ਹੈ, ਜਾਂ ਨਾ ਸੁਣੀ ਕਿਹਾ ਚੁਗਲ ਕਾ। ਉਹ ਕਿਸੇ ਦੀ ਗੱਲ ਨਹੀਂ ਸੁਣਦਾ, ਮੇਰੀ ਅਦਾਲਤ ਵਿੱਚ ਆ ਕੇ ਕੋਈ ਜ਼ਿਰਾ ਕਰਨ ਦੀ ਲੋੜ ਨਹੀਂ, ਮੈਂ ਜਾਣਨਾ ਸਭ ਕੁਛ। ਹੁਣ ਅਗਲੇ ਪਾਸੇ ਇੱਕ ਹੋਰ ਲਫ਼ਜ਼, ਹਰ ਕੀ ਵਡਿਆਈ ਵੱਡੀ ਹੈ, ਪੁੱਛਿਆ ਦਾਨ ਦੇਵ ਕਾ। ਰੱਬ ਦਾਨ ਦਿੰਦਾ। ਰਾਤ ਹੁਕਮਨਾਮਾ ਆਇਆ ਸੀ ਤੇ ਮੈਂ ਅਰਜ਼ ਕੀਤੀ ਕਿ ਵੀ ਰਾਤ ਨੂੰ ਜਦੋਂ ਭੋਗ ਪੈਂਦਾ ਨਾ, ਉਦੋਂ ਜਿਹੜਾ ਹੁਕਮਨਾਮਾ ਆਉਂਦਾ ਮੈਨੂੰ ਸਵੇਰ ਦਾ ਪ੍ਰਕਰਨ ਦੇ ਜਾਂਦਾ। ਰਾਤ ਟੋਡੀ ਮਹੱਲਾ ਪੰਜਵਾਂ ਹੁਕਮਨਾਮਾ ਸੀ ਜਿਹਦੇ ਲਫ਼ਜ਼ ਸਨ, ਮੰਗੋ ਦਾਨ ਠਾਕਰ ਨਾਮ, ਅਵਰ ਕਛੂ ਮੇਰੇ ਸੰਗ ਨਾ ਚੱਲੇ। ਮੰਗੋ ਦਾਨ ਠਾਕਰ ਨਾਮ, ਭਲਾ ਕਿਉਂ, ਭਲਾ ਕਿਉਂ? ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਇੱਕ ਲਫ਼ਜ਼ ਨੂੰ ਬਾਰ ਬਾਰ ਦੁਹਰਾਇਆ ਹੈ ਤੇ ਕਹਿੰਦੇ ਨੇ, ਮੰਗੋ ਮੰਗੋ ਰਾਮ ਤੇ
एक दान मांगो राम ते एक दान मम्मा मंगन हार आना मंगन वाला जेड़ा है वो मंगता है ते दान देन वाला दाता है कहते ने जे आना होवे मंगन वाला क्योंकि मैं एक वर्ष की थी मंगना भी कोई साधारण गल नहीं मंगता बनना कोई आसान नहीं बड़ी वड्डी शिक्षा की लोड़ है बड़े वड्डे तजर्बे की लोड़ है हर मंगता भी सफल नहीं हुंदा मंगता पहला देखता है भी जिंदे कोलों मैं कुछ मंग रहा मंगन लगा कि ये देन की तौफीक रखता है उनके कपड़िया तो उनके पहरावे तो जेड़ा ये नहीं अंदाजा लगा सकता उन्हें मिलना की है जे कोई कार आके चाहे चौरस्ते ते खड़ी है उनके कोलों मंगन वाला कुछ ज्यादा आस रखता है राह जाते किसी मुसाफिर कोलों जिंदे तन दे साधारण कपड़े ने उन्हां कोलों मंगन वाला कुछ घट आस रखता हर एक दी आस का म्यार मंगते दे जीवन शैली तो लगता है ते ए आना किनू कहिंदे ने जिन्हूं पछाण ना होवे मैं दाते दी भी पछाण नहीं बन बैठा मंगता दाते दी पछाण नहीं पता ही नहीं दिस किस दाते कोलों की मंगना है लो ऐथे एक पछाण देते हैं रात दे शब्द नूं मैं दोबारा दोहराना चाहना मंगो दान मैं भी दान मंगना पर की मंगा आ मेरे शुरू करने तो पहला अजीज अजीब पाल सिंह शब्द पढ़ रहे सन उनके बिच एक लाइन आई सी मैं क्या मांगो किछ थिर ना रहाई हर दीजे नाम प्यारी जियो मैं मंगता पर सोची पै गई मैं की मंगा जे रोटी मंगा तो हुण खा लवांगा शाम नूं की खावांगा कपड़ा मंगा महीना पा लवेंगा दो महीने पा लवेंगा उस तो बाद की पावेंगा कोई चीज तो हमेशा रहन वाली नहीं मैं क्या मांगो किछ थिर ना रहाई कोई चीज हमेशा रहन वाली नहीं हुण अगली अद्धी लाइन पढ़ो हर दीजे नाम प्यारी चाहिए बल्कि मंगन वाले दे संबंध विच एक लफज कह दिते कहन लगे कीते के कहे क्या होए के कहे क्या हो एक है कीता होया बनाया होया एक है बनिया बनाउन वाला एक बनाउन वाला है हुन बनाउन वाला वड्डा करता वड्डा है कि जेड़ा बनिया होया है जिन्हूं बनाया है उसने वो वड्डा है गुरु कहिंदे ने देवन हारे कहे हाथ दान कीता कहां करे मनमान
ਜਿਹੜਾ ਬਣਾਇਆ ਹੋਇਆ ਹੈ ਉਹ ਮਨ ਮਾਨੀ ਕਿਵੇਂ ਕਰ ਸਕਦਾ ਹੈ, ਕਿਵੇਂ ਕਰ ਸਕਦਾ ਵੀ ਮੈਨੂੰ ਆ ਦੇ। ਕਦੇ ਵੇਖਿਆ ਜੀ ਮੰਗਤੇ ਨੇ ਜਾ ਕੇ ਆਖਿਆ ਹੋਵੇ ਮੈਨੂੰ ਆ ਦੇ, ਉੱਥੇ ਨਾਨਕ ਹੁਕਮ ਨਾ ਚੱਲੇ ਨਾਲ ਖਸਮ ਚੱਲੇ ਅਰਦਾਸ। ਲੇਕਿਨ ਅਰਦਾਸ ਵੀ ਇੱਕ ਗੱਲ ਉਸੇ ਚੀਜ਼ ਦੀ ਅੱਜ ਸਪਸ਼ਟ ਕਰ ਦਿੱਤੀ ਗੁਰੂ ਨੇ। ਅਰਦਾਸ ਵਿੱਚ ਇੱਕ ਲਫਜ਼ ਨੇ ਮੰਗੋ ਆਰਾਮ ਤੇ ਇੱਕ ਦਾਨ, ਰੱਬ ਕੋਲੋਂ ਸਿਰਫ ਇੱਕੋ ਹੀ ਦਾਨ ਮੰਗ। ਇਹ ਨਹੀਂ ਕਿ ਬਾਕੀ ਚੀਜ਼ਾਂ ਤੈਨੂੰ ਨਹੀਂ ਮਿਲਣਗੀਆਂ। ਅਗਲੀ ਲਾਈਨ ਪੜ੍ਹੋ, ਅਗਲੀ ਲਾਈਨ ਹੈ ਸਗਲ ਮਨੋਰਥ ਪੂਰਨ ਹੋਵੇ ਸਿਮਰੋ ਤੁਮਰ। ਮੈਂ ਤੇਰੇ ਕੋਲੋਂ ਨਾਮ ਇਸ ਲਈ ਮੰਗ ਰਿਹਾ ਕਿਉਂਕਿ ਜਿੱਥੇ ਨਾਮ ਆ ਜਾਏਗਾ ਉੱਥੇ ਬਾਕੀ ਪਦਾਰਥ ਆਪੇ ਆ ਜਾਣਗੇ। ਨਵੀਂ ਆ ਜਾਏਗਾ ਤੇ ਉਹਦੇ ਹੱਥ ਵਿੱਚ ਸਭ ਕੁਝ। ਹੁਣ ਇੱਥੇ ਇੱਕ ਲਫ਼ਜ਼ ਪੰਜਵੀਂ ਲਾਈਨ ਵਿੱਚ ਵਰਤੇ ਨੂੰ ਮੈਂ ਦੁਬਾਰਾ ਦੁਹਰਾ ਦਿਆ। ਕਹਿੰਦੇ ਨੇ ਹਰ ਕੀ ਵਡਿਆਈ ਵੱਡੀ ਹੈ ਅਪੁੱਛਿਆ ਦਾਨ ਦੇਵ ਕਾ। ਰੱਬ ਦੀ ਕੀ ਵਡਿਆਈ ਹੈ, ਉਹ ਦਾਨ ਦੇਣ ਲੱਗਿਆ ਪੁੱਛਦਾ ਨਹੀਂ ਵੀ ਮੈਨੂੰ ਲਿਸਟ ਦੇ ਮੈਂ ਤੈਨੂੰ ਕੀ ਦਿਆਂ। ਹੈ ਉਹ ਤਾਂ ਪੁੱਛਦਾ ਨਹੀਂ, ਅਸੀਂ ਹੁਣ ਦੱਸਣ ਲੱਗ ਪੈਂਦੇ ਹਾਂ ਬਿਨਾਂ ਪੁੱਛੇ ਮੈਨੂੰ ਆ ਦੇ ਮੈਨੂੰ ਆ ਦੇ ਮੈਨੂੰ ਆ ਦੇ। ਹੋ ਸਕਦਾ ਤੇਰੀ ਲਿਸਟ ਛੋਟੀ ਹੋਵੇ ਅਤੇ ਉਹ ਤੈਨੂੰ ਜ਼ਿਆਦਾ ਦੇਣਾ ਚਾਹੁੰਦਾ ਹੋਵੇ। ਕੁਝ ਗੱਲਾਂ ਤੇਰੀ ਲਿਸਟ ਵਿੱਚ ਨਾਮ ਹੀ ਆਉਣ ਜਿਹੜੀਆਂ ਰੋਜ਼ ਦੇ ਰਿਹਾ ਹੋਵੇ। ਇਹਦਾ ਮਤਲਬ ਰੱਬ ਨੂੰ ਮਾਲਕ ਨੂੰ ਦੇਣ ਵਾਲੇ ਦਾਤੇ ਨੂੰ ਤੂੰ ਆਪਣੀ ਮਰਜ਼ੀ ਨਾਲ ਚਲਾਉਣਾ ਚਾਹੁੰਦਾ ਕਿ ਮੇਰੇ ਕੋਲੋਂ ਪੁੱਛ ਪੁੱਛ ਕੇ ਦਾਨ ਕਰੇ। ਮੈਂ ਆਖਾਂ ਜੀ ਮੈਨੂੰ ਆ ਦੇ ਇਹਨੂੰ ਆ ਦੇ ਉਹਨੂੰ ਆ ਦੇ, ਉਹ ਕਹੇਗਾ ਚੁੱਪ ਕਰ ਮੈਨੂੰ ਪਤਾ ਹੈ ਇਹਨੂੰ ਕੀ ਚਾਹੀਦਾ। ਆ ਪੁੱਛਿਆ ਬਿਨਾਂ ਪੁੱਛੇ ਤੂੰ ਦਾਨ ਦਿੰਦਾ। ਆ ਪੁੱਛਿਆ ਦਾ ਮਤਲਬ ਬਿਨਾਂ ਪੁੱਛੇ ਤੂੰ। ਉਹ ਆਖਦਾ ਹੈ ਕੀ ਤੂੰ ਮੈਨੂੰ ਸਮਝਣਾ, ਮੈਨੂੰ ਪਤਾ ਨਹੀਂ ਇਹਨੂੰ ਕੀ ਲੋੜ ਹੈ। ਜੇ ਇਹ ਮੇਰੇ ਨਾਲ ਜੁੜ ਜਾਂਦਾ ਹੈ ਤੇ ਮੇਰੇ ਸਾਰੇ ਪਦਾਰਥ ਤਾਂ ਇਹਦੇ ਹੋ ਜਾਂਦੇ ਨੇ, ਤੇ ਤੂੰ ਇੱਕੋ ਇੱਕੋ ਹੀ ਗੱਲ ਮੰਗ ਲੈ ਕਿ ਮੇਰੇ ਨਾਲ ਜੁੜ ਜਾਏ। ਮੰਗੋ ਰਾਮ ਤੇ ਇੱਕ ਦਾਨ, ਇਹੋ ਹੀ ਮੰਗ ਲੈ ਮੰਗੋ ਰਾਮ ਤੇ ਇੱਕ ਦਾਨ ਤਾਂ ਕਿ ਸਗਲ ਮਨੋਰਥ ਪੂਰਨ ਹੋਵੇ। ਬਾਕੀ ਮਨੋਰਥਾਂ ਦੀ ਜਿਹੜੀ ਤੂੰ ਲਿਸਟ ਦੇ ਰਿਹਾ ਤੈਨੂੰ ਦੇਣ ਦੀ ਲੋੜ ਹੀ ਨਾ ਪਵੇ, ਮੈਨੂੰ ਪੁੱਛਣ ਦੀ ਲੋੜ ਹੀ ਨਾ ਪਵੇ ਕਿ ਪੁੱਛੀ ਦੀ ਉਹ ਚੀਜ਼ ਹੈ ਜਿਹਦਾ ਆਪ ਨੂੰ ਨਾ ਪਤਾ ਹੋਵੇ। ਜਿਸ ਦਿਨ ਤੂੰ ਲਿਸਟ ਦਿੰਦਾ ਤੂੰ ਸਮਝਣਾ ਹੈ ਕਿ ਮਾਲਕ ਨੂੰ ਨਹੀਂ ਪਤਾ ਮੈਂ ਉਹਨੂੰ ਦੱਸ ਦਿਆਂ ਮੈਨੂੰ ਆ ਲੋੜ ਹੈ। ਇੱਕ ਪਾਸੇ ਤੂੰ ਆਖਣਾ ਆਪੋ ਕਿ ਹੇ ਮਾਲਕ ਬਿਨ ਬੋਲੇ ਸਭ ਕੁਝ ਜਾਣਦਾ, ਉਹ ਜਾਣਦਾ ਮੈਨੂੰ ਕੀ ਲੋੜ ਹੈ। ਤੇ ਜੇ ਉਹ ਜਾਣਦਾ ਫਿਰ ਉਹਨੂੰ ਦੱਸਣਾ ਕਿਉਂ ਹੈ, ਉਹ ਤਾਂ ਪੁੱਛਦਾ ਹੀ ਨਹੀਂ ਤੇਰੇ ਕੋਲੋਂ। ਉਹਨੂੰ ਤਾਂ ਦੇਣ ਦਾਨ ਦੇਣ ਲੱਗੇ ਆ ਪੁੱਛਣ ਦੀ ਲੋੜ ਹੀ ਨਹੀਂ ਪੈਂਦੀ। ਹਰ ਇੱਕ ਮਨੁੱਖ ਦੇ ਅੰਦਰ ਦੀਆਂ ਵੀ ਬਾਹਰ ਦੀਆਂ ਵੀ ਆਉਂਦੀਆਂ ਲੋੜਾਂ ਵੀ ਆਉਂਦੀਆਂ, ਛੋੜ ਸਭ ਕੁਛ ਜਾਣਦਾ ਹੈ। ਤੇ ਜੇ ਉਹ ਸਭ ਕੁਛ ਜਾਣਦਾ ਹੈ ਤੇ ਫਿਰ ਉਹਨੂੰ ਤੂੰ ਦੱਸਣਾ ਹੈ ਤਾਂ ਇਸਦਾ ਮਤਲਬ ਤੈਨੂੰ ਉਹਦੇ ਜਾਣਨ 'ਤੇ ਕੋਈ ਸ਼ੱਕ ਹੈ। ਲਓ ਇਸੇ ਲਈ ਅਖੀਰਲੀ ਲਾਈਨ ਅੰਦਰ ਇੱਕ ਫੈਸਲਾ ਦੇ ਦਿੱਤਾ, ਕਹਿਣ ਲੱਗੇ ਹਰ ਕੀ ਵਡਿਆਈ ਵੱਡੀ ਹੈ ਹਰ ਕੀ ਵਡਿਆਈ ਵੱਡੀ ਹੈ।
पुछया अपुछया दान देव का बिना पुछे दे ही जांदा है। तेरी लिस्ट बहुत छोटी है, उन्दे विचारां विच उन्दियां दातां विच लिस्ट बहुत बड़ी है। तेरी हर एक गल ओ पूरी कर सकता है जे तू एक चीज ही मंग लें कि मैं तेरे नाल जुड़ जा। मांगो राम ते एक दान, तेनू बहुते दान मंगन दी लोड़ ही ना पवे। तेनू इको ही मंग हिरदे च होवे, मालिक मैं तेरे नाल जुड़ जा। जिस दिन मैं तेरे नाल जुड़ जाऊंगा तू मेरे तो वखरा नहीं रहेगा, सब कुछ तो मेरा हो जाएगा। जे तू मेरा हो रहे सब जग तेरा होए, सारी सृष्टि तेरी हो जाएगी जिस दिन तू मेरा हो गया। इसलिए तू मेरा होने की मंग मंग बस। कह लगी सकल मनोरथ पूर्ण होवे अपुछया दान देव का। सकल मनोरथ पूर्ण होवे, बस इको शर्त मांग इको। सिमरो तुमरा नाम हर की वडियाई बड़ी है। हर की वडियाई अपुछया दान देव का। अपुछया दान देव का केड़ा आसान कर देता है भी। ये नहीं तो दुनिया की कोई चीज ना मिले, तू गरीब होवे, तेरे तन ते कपड़ा ना मिले, तेरा कारोबार ना हो, सब कुछ होवे पर एक विश्वास होवे कि वो सब कुछ तो मैनू पुछया ही मिल जाना है जे मैं उन्दा बन जावा। तेनू लंबिया लिस्टा ना देनिया पैन, तू विश्वास होवे कि मेरा मालिक मेरी हर लोड़ जानता है। मैं उन्दे नाल जुड़ा, उन्दे नाल जुड़न दे लई एक गल आख दित्ती, मंगो राम ते एक दान, इको दान, बहुते मंगन दी लोड़ ही ना पवे। ओ की
सगल मनोरथ पूर्ण होवे। सारी लिस्ट आप ही उन्हें पता लग जाए। मंगो राम ते एक दान, सगल मनोरथ पूर्ण होवे, सिमरो तुमरा नाम। इसलिए मंगो दान ठाकर नाम, हरादा हुक्मनामा सी, मंगो दान ठाकर नाम। क्यों? क्योंकि नाम दी कीमत नहीं, इसलिए वो दान विच ही मिल सकता है, उन्हें खरीदया नहीं जा सकता। बाकी चीजा खरीदिया जा सकदियां ने, नाम खरीदया नहीं जा सकता। साई नाम अमोल, रोज पढ़ रहे हैं, साई नाम अमोल, कीम ना कोई जान दो, उनकी कीमत ही कोई नहीं जानता। किसी को पूछ नाम दी की कीमत लेनी, वो कहे मैनु पता ही नहीं, गुरबाणी आखनी। साई नाम अमोल, कीम ना कोई जान दो, इसलिए वो मुल नहीं विकदा। मेरा मालिक मेरा गुरु उन्नू दान विच दिंदा है, इसलिए मांगो दान ठाकर नाम, ताकि बाकी सारे सुख आराम दुनिया दे जिहड़ियां मेरे को लिस्टां ने वह सारियां आपे ही मिल जान। इन्हां शब्दां नाल खिमांदा जा चुका, फतेह बुलाओ। वाहिगुरु जी का खालसा, वाहिगुरु जी।